ਸ਼ੁਰੂਆਤ ਬੰਦੇ ਆ ਬਹੁਤ ਸ਼ਾਨਦਾਰ ਪਿਛਲੇ ਤਾਲਬ ਤੇ
ਲਾਗੇ ਬੈਠੇ ਨਾ
ਘੁੰਮੀ ਜਾਓ ਮਾੜਾ ਜਿਹਾ।
ਭਾਈ ਦਰਸ਼ਕ ਵੀਰੋ ਲਲਕਾਰੇ ਨਾ ਮਾਰੋ, ਤਾੜੀਆਂ ਮਾਰ ਕੇ ਨਾ ਪਹਿਲਵਾਨਾਂ ਦੀ ਹੌਸਲਾ ਬੁਲਾਈ ਕਰੋ। ਬਹੁਤ ਵਧੀਆ ਕੁਸ਼ਤੀ, ਦਰਸ਼ਕੋ ਇੱਕ ਗੱਲ ਪੱਕੀ ਆ ਵੀ ਅੱਜ ਇਤਿਹਾਸ ਜਿਹੜਾ ਸਿਰਜਿਆ ਜਾਣਾ ਸਲਾਣੇ ਦੀ ਧਰਤੀ ਤੇ। ਇੱਕ ਵਾਰ ਤਾੜੀਆਂ ਲਾਓ ਖੁਦ ਦੋਨੇ ਵੱਲਾਂ ਨੂੰ। ਬਹੁਤ ਵਧੀਆ ਜਿਹੜੀ ਕਲੈਕਸ਼ਨ ਕੀਤੀ ਆ ਪਹਿਲਵਾਨਾਂ ਦੀ, ਸਾਡੇ ਆ ਪਹਿਲਵਾਨ ਆ, ਸਾਡੀ ਪ੍ਰਬੰਧਕ ਕਮੇਟੀ ਦਾ ਵੱਡਾ ਧੰਨਵਾਦ ਹੈ। ਇੱਕ ਕੰਡ ਅਗਰ ਤੁਸੀਂ ਜਿਹੜੀ ਸਿਰੇ ਦੀ ਮੱਲ ਜਿਹੜਾ ਪਹਿਲਵਾਨਾਂ ਦਾ ਸ਼ੁਰੂ ਹੋਇਆ ਮੈਦਾਨ ਦੇ ਵਿੱਚ, ਚਾਸਾ ਕਰਦੇ ਹੋ ਜਾਂ ਹੁਣ ਕਾਹਨ ਨੂੰ ਮੀਟਰ ਦਾ ਚਾਸਾ ਕਰਦੇ ਹੋ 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 ਹੋ
ਬਾਜੀ ਬਾ ਬਾਈ ਕੁਸ਼ਤੀ ਪ੍ਰੇਮੀ ਜੇ ਤੁਹਾਨੂੰ ਕੁਸ਼ਤੀ ਵਧੀਆ ਲੱਗ ਰਹੀ ਆ ਇੱਕ ਵਾਰ ਦਿੰਦੇ ਰੁਸਤਮ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਨਾ ਪਹਿਲਵਾਨਾਂ ਦੀ ਅੱਗੇ ਨਾ ਕਰੋ ਬਾਬਾ ਜੀ ਕੋ
ਆਹੋ ਕਹਿੰਦਾ ਭਾਈ ਮੈਂ ਚੱਲ ਜਾ ਦੇਣਾ ਕਹਿੰਦਾ ਤੂੰ ਕਿੱਦਾਂ ਕਹਿੰਦਾ ਮੈਨੂੰ ਆ ਸਾਈਲ ਫੋਨ ਕਰ ਦਿੰਦਾ ਇਹ ਡਰ ਗਿਆ ਸਾਈਲ ਦਾ ਬੜਾ ਹਿਮਾਚਲ ਦੀਆਂ ਦੰਗਲ ਕਮੇਟੀਆਂ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣਿਆ ਨੇ। ਅਸ਼ੋਕੂ ਉਹਨੇ ਵਾਲੇ ਵੀ ਉਹ ਵੀ ਦੰਗਲ ਦਾ ਆਨੰਦ ਮਾਣ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹ ਵਾਹ ਬਹੁਤ ਵਧੀਆ ਮੁਕਾਬਲਾ ਪਹਿਲਵਾਨਾਂ ਦਾ। ਇੱਕ ਮਿੰਟ ਦਾ ਸਮਾਂ ਬਾਕੀ ਹੈ। ਉਹ ਤਾੜੀਆਂ ਲਾ ਦਿਓ ਸਲਾਰੇ ਵਾਲੇ। ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਹੈ। ਜਿਹੜੀ ਸੰਗਤ ਦੂਰੋਂ ਨੇੜੇ ਚੱਲ ਗਈ ਪਹੁੰਚੀ ਹੈ, ਸਾਰੀ ਸੰਗਤ ਦਾ ਡੰਗਰ ਕਮੇਟੀ ਵੱਲੋਂ ਵੱਡਾ ਧੰਨਵਾਦ ਕਰਦੇ ਹਾਂ। ਜਿਹੜੇ ਵੀਰ ਇਸ ਕੁਸ਼ਤੀ ਦੇ ਅੰਦਰ ਰੌਣਕ ਬੜੇ ਨੇ, ਠੀਕ ਹੈ ਜੀ। ਲਓ ਜੀ, 20 ਮਿੰਟ ਦਾ ਟਾਈਮ ਪੂਰਾ ਹੋ ਗਿਆ। ਹੁਣ ਜੋ ਵੀ ਡਿਸੀਜਨ ਹੈ ਸਾਡੀ ਦੰਗਲ ਕਮੇਟੀ ਦਾ, ਹਾਂਜੀ ਦੱਸੋ ਜੀ। 85 ਪੰਜ ਮੈਂਬਰ ਕਮੇਟੀ ਬਿੱਲ ਬਣਨ ਦੇ ਨਾਲ 5 ਮਿੰਟ ਜਿਹੜੇ ਪੁਆਇੰਟ ਤੇ ਦਿੱਤੇ ਜਾਣੇ ਆ, ਪੰਜੇ ਸਲਾਹ ਕਰ ਲਓ ਜੀ। ਪੰਜਾਂ ਦਾ ਇੱਕੋ ਹੀ ਫੈਸਲਾ ਹੋ, ਜਿਹੜੇ ਰਹੋ ਬਹੁਤ ਚੀਜ਼ ਕਿਸਮ ਆਏ ਪੰਜੇ ਜਾਣੇ ਇੱਕੋ ਜਗ੍ਹਾ ਬਜੋ। ਹੈਲੋ, ਬਾਹਰ ਨਾ ਭੱਜਿਓ, ਅੰਦਰੇ ਭੱਜੇ ਇੱਕੋ ਜਗ੍ਹਾ ਬਹਿਜਿਓ।
ਬਾਜੀਬਾ ਕਮਲ ਵੇਰੂ ਜਾਨਾ ਪਹਿਲਵਾਨ ਜੀ ਜੋਕੇ ਬਾਰੇ ਉਹ ਵੀ ਲੈ ਕੇ ਜਿਹੜੀ ਕੁਰਸੀ ਦਾ ਗਲਾ ਬਣ ਰਹੇ ਨੇ ਤਾਂ ਜਦੋਂ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਸਾਰੇ ਪਿੰਡ ਨੇ ਪੂਰਾ ਸਹਿਯੋਗ ਦਿੱਤਾ, ਸਾਰਾ ਸਾਡੇ ਚਮਕੌਰ ਸਾਹਿਬ ਦਫ਼ਤਰ ਕਮੇਟੀ ਦੇ ਸਾਰੇ ਮੈਂਬਰ ਲਾਈਵ ਦੇ ਜ਼ਰੀਏ ਸਲਾਣੇ ਦੇ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ।
ਜੇਤੂ ਕਰਾਇਆ ਜੀ।
ਸਾਡੇ